बहन भाइयों, ये देखें, सफ़र में कर देखा, काफ़ी सफ़र मैंने कर दी। ये रास्ते देखें, और ये भी गांव के रास्ते हैं, ये इन गांव के रास्ते हैं, माजरा सालाकोट। तो ये गांव तरफ काफ़ी सफ़र गर्मी में किया, फिर ये गांव की तरफ आया हूँ। ये गांव के अंदर चलते हैं और जाके देखते हैं क्या सूरत हाल, अल्लाह ताला करम करे। और ये सूरत हाल है तो काफ़ी मैंने सफ़र बहुत ज़्यादा कर दिया। आज इतवार थी, स्कूलों को छुट्टी थी, स्कूलों में छुट्टी आ गई, तो मैं सोचा कि चलो कि पिंडा सामान से कहते पिंडा पुंडा चक लाने, तो चलो चलने। अल्लाह ताला फजल और करम करे अपना। और ये कुछ व्यू है पिंड दे। बिस्मिल्लाह रहमान रहीम, अस्सलाम वालेकुम मेरे बहन भाइयों, उम्मीद करता हूँ ठीक होंगे। अल्लाह ताला आपको अपने हिफ्ज़ुमा में रखे, खुश रहें, आबाद रहें। मुझे पूरी उम्मीद है कि आप ठीक होंगे, तो उम्मीद होनी भी चाहिए। अल्लाह ताला आपकी हिफाजत फरमाए। तो मैंने ब्लॉग जो ना वो 2 दिन से शुरू किया है, तो अभी पूरा कर रहा हूँ। 2 दिन मैंने ब्लॉग एक वीडियो बनाई है बस, क्योंकि टाइम नहीं मिलता, टाइम बस बच्चों की रोटी का भी बंदोबस्त करना होता है, और भी काम करने होते हैं। तो चलो चलते हैं ब्लॉग की तरफ। तो आसमां के दो आसमान ले ले, लो दो आसमान। अस्सलाम वालेकुम मेरे बहन भाइयों, मैं उम्मीद करती हूँ कि आप ठीक होंगे। अल्लाह का शुक्र है मैं भी ठीक हूँ। अल्लाह आपको खुश रखे, बाद रखे। आमीन सुमामी। तो वीडियो की तरफ चलते हैं, वीडियो मेरी बनी हुई है, मैंने सोचा जो सलाम ले लें अपने भाई बहन भाइयों के साथ और हाल चाल पूछ लें, तो वीडियो शुरू करते हैं। 10 बजे मैं चलना नूर कर दे, की करना है तू, किन्नी डे दे घटे करनी पी है, तो घटे नहीं दिया मुकदा का थलो। अरे तो अरे साढ़े मुकदे नहीं, ना भी आए तो भी नहीं मुकदा, मिट्टी का पता नहीं कितों निकल जाती, निकल जाती कंधा विचों निकल जाती है। बहुत सारी ठीक है। मैं रेहड़ी बाग कटी आ, रेहड़ी बाग कहते साफ ही करना पे, घंटा हो गया कहते उधरों करना पे, घटा उधरों मिट्टी रात ही पई है, किन्नी देर हो गया मैंने रेहड़ी साफ कर दी। तो 10 तो उधर मशीन दा फाल आ लेला, मशीन भी लाई है बाल। फिर मैं अगे भी मैं वेला, मैं दस सब्जी ना कोई चीज दस दो ना गलना पा लो, घ्यो लिया है तो गैस भी भरा नहीं लगता, धुप भी इन गर्मी हो गई चल गई बदल ही ठीक है भाई। ये हमारी साड़ी मसरूफी सही, तो मसरूफी बहुत ज्यादा है, मुकदा नहीं तो की करते मैं निके भी कल बार लिया पेरे तेरे हाल धुप तो उत्ते आ गई है पेरे हाल बर्तन भी पे। चलो ठीक है, मैं हूँ की करना है, मैं अपना भी करना ना, अपना भी लावा जाए सौदा, अपना भी लावा भरा आहो करा तो खावगा ना, है नहीं पैया कुछ जेब पै रहा बच्चे भी रेत लगे ठीक है। मैं भाई है रेहड़ी में खड़ी की, तो एक काम शुरू करने नहीं बनाया है सौदा, सौदा बनाने बच्चे साढ़े लगे ने खेलने।
ਜ਼ਮਨ ਕੀ ਖੁੱਡਾ ਕੱਢਣ ਦੇ ਪੁੱਤਰ ਰੇਤ ਬੈਠੇ ਓਏ ਲਾਲਾ ਕੀ ਕਰਨ ਦੇ ਹੋ ਕੀ ਬਣਾਉਣ ਦੇ ਤੁਸੀਂ ਘਰ ਬਣਾਉਣ ਦੇ ਹੋ ਵੈ ਬਾਈਓ ਮੈਂ ਨਿਕਲਿਆ ਸੀ ਬਾਹਰ ਬਾਹਰ ਦੂਸਰੇ ਪਿੰਡ ਜਾ ਆਪਣੇ ਪਿੰਡ ਤੋਂ ਦੂਸਰੇ ਪਿੰਡ ਜਾ ਰਿਹਾ ਸੀ ਅਤੇ ਗਰਮੀ ਬਹੁਤ ਜ਼ਿਆਦਾ ਗਾਹ ਕੋਈ ਨਹੀਂ ਹੈਗਾ ਗਰਮੀ ਵਿੱਚ ਨਿਕਲਦਾ ਪਿਆ ਬਾਹਰ ਦੁਨੀਆਂ ਸੁੱਤੀ ਪਈ ਆਪਣੇ ਆਪਣੇ ਸੁੱਤੇ ਪਏ ਹਾਂ ਗਰਮੀ 'ਚ ਆਪਣੇ ਆਪਣੇ ਅੰਦਰਾਂ 'ਚ ਅਸੀਂ ਬਾਹਰ ਫਿਰਦੇ ਹਾਂ ਅਤੇ ਚੱਲਦੇ ਹਾਂ ਕੋਈ ਨਹੀਂ ਲੈ ਸਬੂਤ ਅੱਲਾ ਰੋਟੀ ਦੇਗਾ ਤਾਂ ਉਹ ਟੂਬਲ ਚੱਲ ਰਿਹਾ ਥਾ ਜੇ ਦੇਖੇ ਟੂਬਲ ਤਾਂ ਮੈਂ ਟੂਬਲ ਸੇ ਮੈਂ ਨਹਾਇਆ ਗਰਮੀ ਬਹੁਤ ਜ਼ਿਆਦਾ ਮੈਂ ਚਲੋ ਨਹਾ ਕੇ ਨਿਕਲਦੇ ਹਾਂ ਅਤੇ ਨਹਾਤਾ ਮੈਂ ਬਹੁਤ ਠੰਡਾ ਪਾਣੀ ਮਾਸ਼ਾਅੱਲਾ ਬਾਹਰ ਦਾ ਵਿਊ ਵੀ ਹਵਾ ਕੱਲ੍ਹ ਚੱਲਦੀ ਨਹੀਂ ਪਈ ਅੱਜ ਹਵਾ ਵੀ ਠੰਡੀ ਹੈਗੀ ਹੈ ਦੇਖ ਸਕਦੇ ਜੇ ਦੇਖ ਅਭੀ ਮੈਂ ਨਹਾ ਗਿਆ ਠੰਡਾ ਕੱਪੜੇ ਵੀ ਗਿੱਲੇ ਹੈ ਕੱਪੜੇ ਵੀ ਮੈਨੇ ਗਿੱਲੇ ਕੀਏ ਕੱਪੜੇ ਮੇਰੇ ਗਿੱਲੇ ਹੈਗੇ ਨੇ ਅਤੇ ਤੌਲੀਆ ਵੀ ਗਿੱਲਾ ਕੇ ਸੱਤੇ ਰੱਖਿਆ ਜੇ ਅਤੇ ਠੰਡਾ ਯਾਰ ਬਣ ਗਿਆ ਤਾਂ ਬਹੁਤ ਜੇ ਦੇਖੇ ਮੈਂ ਜਾ ਰਹਾ ਹਾਂ ਜ਼ਰਾ ਆਪਣਾ ਬੈਠ ਕਰਕੇ ਦੇ ਆਪਕੋ ਫਰੈਂਡ ਕਰਕੇ ਦਿਖਾ ਰਹਾ ਹਾਂ ਤਾਂ ਚਲਤੇ ਹਾਂ ਫਿਰ ਅੱਗੇ ਜਾ ਕੇ ਕੋਈ ਵੀਡੀਓ ਵਗੈਰਾ ਬਣਾਤੇ ਹਾਂ ਵੀ ਬਾਹਰ ਨਿਕਲ ਕੇ ਚੱਲਦੇ ਜਾਂਦੇ ਹਾਂ ਨਾਲੇ ਸਾਡਾ ਵਲੋਗ ਬਣ ਜਾਏਗਾ ਨਾਲੇ ਮੈਂ ਚੱਲਦਾ ਰਹਿੰਦਾ ਰਸਤੇ 'ਚ ਕੋਈ ਚਲੋ ਚੱਲਦਾ ਜਾਂਦਾ ਕੋਈ ਗਾਹਕ ਮਿਲ ਜਾਂਦਾ ਅਤੇ ਦੁਪਹਿਰ 12 ਵੱਜ ਗਏ ਨੇ ਦੁਪਹਿਰ ਦੇ ਪਛਾਵਾਂ ਵੀ ਬਰਾਬਰ ਹੋ ਗਏ ਇਹ ਦੇਖ ਇਹ ਪਛਾਵਾਂ ਮੇਰੇ ਬਰਾਬਰ ਮੇਰਾ ਸਾਇਆ ਮੇਰੇ ਬਰਾਬਰ ਹੋ ਗਿਆ ਨਿਕਲਿਆ ਕੰਮ ਵਾਸਤੇ ਅਤੇ ਫਿਰ ਅੱਲਾ ਰੋਟੀ ਦੇਗਾ ਜੇ ਅੱਲਾ ਤਾਲਾ ਰਿਜ਼ਕ ਦੇਣਾ ਰੋਟੀ ਦੇਣਾ ਅੱਲਾ ਮਾਲਕ ਅਤੇ ਉਹ ਬਹੁਤ ਖੂਬਸੂਰਤ ਬਾਹਰ ਨਿਕਲ ਕੇ ਸੈਰ ਹੋ ਰਹੀ ਹੈ ਇਹ ਦੇਖੇ ਮਾਸ਼ਾਅੱਲਾ ਭੈਣ ਭਾਈਓ ਇਹ ਦੇਖੇ ਸਫ਼ਰ ਮੈਂ ਕਰਦੇ ਕਾਫੀ ਸਫ਼ਰ ਮੈਨੇ ਕਰ ਦੀ ਇਹ ਰਸਤੇ ਦੇਖੇ ਔਰ ਇਹ ਵੀ ਗਾਓ ਕੇ ਰਸਤੇ ਹੈ ਇਹ ਗਾਓ ਕੇ ਰਸਤੇ ਹੈ ਮਾਜਰਾ ਸਾਲਾਕੋਟ ਤੋ ਇਹ ਗਾਓ ਤਾਂ ਕਾਫੀ ਸਫ਼ਰ ਗਰਮੀ ਮੈਂ ਕੀਆ ਫਿਰ ਇਹ ਗਾਓ ਕੇ ਤਰਫ ਆਇਆ ਜਾਂ ਗਾਓ ਕੇ ਅੰਦਰ ਚਲਤੇ ਹਾਂ ਉਹ ਜਾ ਕੇ ਦੇਖਦੇ ਹਾਂ ਕਿਆ ਸੂਰਤ ਹਾਲ ਅੱਲਾਹ ਤਾਲਾ ਕਰਮ ਕਰੇ ਔਰ ਇਹ ਸੂਰਤ ਹਾਲ ਹੈ ਤਾਂ ਕਾਫੀ ਮੈਨੇ ਸਫ਼ਰ ਬਹੁਤ ਜ਼ਿਆਦਾ ਕਰਦੀ ਹੈ ਅੱਜ ਐਤਵਾਰ ਸੀ ਸਕੂਲੋਂ ਕੋਈ ਛੁੱਟੀ ਸੀ ਸਕੂਲਾਂ 'ਚ ਛੁੱਟੀ ਆ ਗਈ ਅਤੇ ਮੈਂ ਸੋਚਾਂਗਾ ਚਲੋ ਕਿੰਨਾ ਪਿੰਡਾਂ ਦੇ ਸਾਹਮਣੇ ਕਿਤੇ ਪਿੰਡਾਂ ਪੁੰਡਾਂ ਚੁੱਕ ਲਾਉਂਦੇ ਹਾਂ ਅਤੇ ਚਲੋ ਚੱਲਦੇ ਹਾਂ ਅੱਲਾਹ ਤਾਲਾ ਫਜ਼ਲ ਔਰ ਕਰਮ ਕਰੇ ਆਪਣਾ ਔਰ ਇਹ ਕੁਛ ਵਿਊ ਆ ਪਿੰਡ ਦੇ ਇਹ ਅਭੀ 8:30 ਹੋ ਗਿਆ ਤਾਂ ਮੈਂ ਕੰਮ 'ਤੇ ਆ ਰਹਾ ਹਾਂ ਤੋ ਇਹ ਬੱਚੇ ਬਾਹਰ ਰੇਤ ਆਏ ਥੇ ਥੋੜ੍ਹੇ ਦਿਨ ਹੋ ਗਏ ਤਾਂ ਰੇਤ ਨਹੀਂ ਆ ਰਹੀ ਸੀ ਟਾਈਮ ਨਹੀਂ ਮਿਲ ਰਿਹਾ ਸਰ ਜੇ ਬੱਚੇ ਲੈ ਕੇ ਆ ਰਹੇ ਹੈ ਬੱਚੇ ਲੋਕ ਕਮੈਲ ਵੀ ਲੈ ਕੇ ਆ ਰਹੇ ਤੋ ਮੈਂ ਵੀ ਇਹ ਰੇਹੜੀ ਵਗੈਰਾ ਬੰਦ ਕਰ ਦਿਉ ਥੱਕਾ ਬਹੁਤ ਸਾਰਾ ਦਿਨ ਥੱਕਾ ਮੈਂ 2-3 ਗਾਓ ਜਾਣਾ ਉਹਨੇ ਦੇਖਿਆ ਫਿਰ ਕੇ ਦੇਖਿਆ ਤਾਂ ਫਿਰ ਵੀ ਲੈ ਕੇ ਆਤੇ ਹਾਂ ਥੋੜ੍ਹੀ ਸੀ ਜਿੰਨਾ ਉਹ ਕੰਮ ਹੋਤਾ ਇਹ ਰੇਤ ਲੈ ਕੇ ਆਉਣਾ ਰੇਤ ਹਾਂ ਸ਼ਾਬਾਸ਼ ਸ਼ਾਬਾਸ਼ ਮੇਰਾ ਪੁੱਤਰ ਸ਼ਾਬਾਸ਼ ਜ਼ਮਨ ਬਾਸ ਰੇਤ ਲੈ ਕੇ ਆ ਰਿਹਾ ਦੇਖੋ ਤੋ ਇਹ ਰੇਤ ਹੈਗੀ ਆ ਅਤੇ ਐਟਾਂ ਨੇ ਵਾਸ਼ਰੂਮ ਬਣਾਉਣੀਆਂ ਨੇ ਵਾਸ਼ਰੂਮ ਵਾਸਤੇ ਚੱਲ ਮੈਂ ਵੀ ਮੇਰਾ ਪੁੱਤਰ ਰੇੜੀ ਬੰਦ ਕਰਨਾ ਮੈਂ ਆਉਂਦਾ ਅੱਛਾ ਆਹੋ ਰੇੜੀ ਮੈਂ ਬੰਦ ਕਰਨਾ ਸਰ ਉਹ ਕਾਕੀ ਤੂੰ ਨਾਲ ਜਿੰਨਾ ਡਈ ਜਾਏ ਕਦੇ ਹਾਂ ਉਧਰੋ ਵਹਿਮ ਬਾਈ ਉਹ ਰੇੜੀ ਮੈਂ ਕਰਨਾ ਬੰਦ 8:30-9 ਦਾ ਟਾਈਮ ਥੱਕ ਗਿਆ ਅਤੇ ਇਹ ਟੇਪ ਵੀ ਮੇਰੀ ਇੱਕ ਦਿਨ ਚਲੀ ਹੈ ਖਰਾਬ ਹੋ ਗਈ ਹੈ ਇਹ 100 ਰੁਪਇਆ ਲਾ ਗਿਆ ਆਈ ਸੀ ਫਿਰ ਇੱਕ ਪਵਾਇਆ ਯਾਰ ਅਤੇ ਠੀਕ ਕਰਾਈਏ ਅਤੇ ਚਲੋ ਚੱਲਦੇ ਹਾਂ ਰੇਤ ਲੈ ਕੇ ਆਉਂਦੇ ਹਾਂ ਜੀ ਸ਼ਾਬਾਸ਼ ਉਹ ਤੁਹਾਡੀ ਮੰਮਾ ਆਇਆ ਜੀ ਕਮੈਲ ਦੀ ਮੰਮਾ ਜੀ ਨਾ ਉਹ ਪਾਕ ਦੇ ਰਹੀ ਹੈ ਉਹਨੂੰ ਚੁਕਾ ਰਹੀ ਹੈ ਸ਼ਾਬਾਸ਼ ਸ਼ਾਬਾਸ਼ ਹਾਂਜੀ ਗੁਫਰਾਨ ਵੀ ਲੱਗਾ ਰਿਹਾ ਦੇਖੋ ਹਾਂ ਉਹ ਸ਼ਾਬਾਸ਼ ਸ਼ਾਬਾਸ਼ ਟਾਈਮ ਬੁਰਾ ਹੋ ਗਿਆ ਮੈਂ ਵੀ ਤੁਹਾਨੂੰ ਲੱਗਾ ਇਹ ਰੇਤ ਆ ਜੀ ਭੈਣ ਭਾਈ ਮੇਰੀ ਥੋੜ੍ਹੀ ਮੈਂ 2 ਰੇੜੀਆਂ ਮੰਗਵਾਈਆਂ ਸੀ ਅਗਰ ਵਾਸ਼ਰੂਮ ਪੂਰੀ ਹੋ ਜਾਏਗੀ ਤਾਂ ਜ਼ਮਨ ਪਵਾ ਰਿਹਾ ਸ਼ਾਬਾਸ਼ ਜ਼ਮਨ ਸਬਰ ਤਾਂ ਮੈਨੂੰ ਵੀ ਕੋਈ ਦਵਰਾ ਲਿਆ ਕੇ ਦਿਓ ਇਹਨੂੰ ਠਾਲ ਇਹਨੂੰ ਡਿੱਕੀ ਨੂੰ ਠਾਲ ਨਿੱਕੀ ਵਧੋ ਵਧੀ ਹੁਣ ਕੀ ਪਤਾ ਕਰੇ ਹਨੇਰੇ 'ਚ ਹੀ ਵੀਡੀਓ ਬਣਦੀ ਪਈ ਸਾਡੀ ਹਨੇਰ ਬਣਿਆ ਚਲੋ ਹਾਂ ਉਹ ਵੀ ਟਿਊਬ ਲਾਈਟ ਵੀ ਖਰਾਬ ਕਰ ਛੱਡੀ ਉਹਨਾਂ ਕੋਈ ਉਹ ਇੱਕ ਮੈਲ ਵੀ ਆਖਦੇ ਆਰਾਮ ਨਾਲ ਪੁੱਤਰ ਜਿੰਨੀ ਜਾਂਦੀ ਉੱਨੀ ਚੁੱਕਣੀ ਅੱਛਾ ਬਹੁਤ ਨਹੀਂ ਚੁੱਕਣੀ ਆਹ ਪਾਓ ਤੁਸੀਂ ਪਾਉਣ ਡਿਓ ਮੈਂ ਤਾਂ ਕਿਹਾ ਸੀ ਮੈਂ ਮੈਨੂੰ ਚੁਕਾ ਦਿਓ ਮੈਂ ਸੁੱਟ ਆਉਂਦੀ ਬੱਚਿਆਂ ਤੋਂ ਜੋ ਪਾਓ ਸ਼ਾਇਦ ਜੋ ਮੈਂ ਚੁਕਾਉਂਦੀ ਹਾਂ ਰੇਡੀਓ ਤੇ ਹੁਣ ਰੇਤ ਡਿੱਗਦੀਆਂ ਨਾ ਮੇਰੇ ਗਲੇ ਪੈ ਨਹੀਂ ਉੱਪਰ ਹਟ ਜਾਵੇ ਭੈਣ ਭਰਾ ਰਾਤ ਕਾਫੀ ਹੋ ਗਈ ਹੈ ਤੇ ਇਹੀ ਸਾਡਾ ਵਲੋਗ ਹੈਗਾ ਅਸੀਂ
सारा दिन पहले काम किया हूँ रेत थोड़ी दिन मंगवाई रेट हुई है बूटो होने तो बाद कहते मेरे थक गई है मैं भी सारा दिन थकी हुई है तो कुछ बच गई वो कल लैके आवेंगे सुबह ले आवेंगे तो मैं भी थका रहा अल्लाह तला करम करे फसल करे तो सानू सपोर्ट करा करो साड़ी वीडियो पसंद करा करो तो अगर भैन भरा शेयर करा करो तो मैंने पता तुम बड़ी प्यार मुहब्बत करते हो मैं बहुत शुक्रिया अदा करना और अल्लाह तला तो खुश रखे आबाद रखे तो मैं इजाजत दौ लइए जी सलाम हाँ अल्लाह हाफिज ओके अल्लाह हाफिज।